सत श्री अकाल जी, मैं भावना दैनिक सवेरा देख रहे देश विदेश के सारे दर्शकों का स्वागत है। ते हुन नजर मारदे आं अज दी मुख खबर ते। अकाली वर्कर ने ढिंडसा परिवार नाल खड़े रहन दा कीता ऐलान, कहा ढिंडसा परिवार नू करांगे पूरा सपोर्ट। दीनानगर च भाजपा वर्कर ने नागरिकता सोध कानून नू लेके फूकिया कैप्टन सरकार दा पुतला। भारतीय जनता पार्टी वालों जलंधर च होए समागम नू लेके खड़ा होया विवाद, इस खिलाफ कीता रोस जाहर। संगरूर दे पिंडे तोलावाल च अकाली वर्करा ने ढिंडसा परिवार नाल खड़े रहन दा ऐलान कर दिता है, ते नाल ए वी कहा कि ढिंडसा परिवार वालों जो लड़ाई शुरू कीती गई है उस विच ओह चट्टान बन के खड़े रहनगे, ते इस लड़ाई च ढिंडसा परिवार नू पूरा सपोर्ट किया जाएगा। संगरूर दे पिंड तोलावाल च अकाली वर्करा ने ढिंडसा परिवार नाल खड़े रहन दी घोषणा कीती है। अकाली आगुआ ने कहा है कि ढिंडसा परिवार वालों जो लड़ाई शुरू कीती गई है उस विच चट्टान बन के खड़े ने, इस लड़ाई च ढिंडसा परिवार नु पूरा सपोर्ट कीता जाएगा। असि शुरू तो मेरा डैडी विंदर सिंह जथेदार नाल खड़े ढिंडसा साहब दे, हुण वी उहनां दे नाल खड़े आ। असि जिवें वी कहणगे उवें देर रात इक हो के उहनां दे नाल तुरांगे। उहनां ने हक सच दी लड़ाई लड़ी है, ठीक है, इह चंगी है, मतलब सारे समाज वास्ते चंगा है, ठीक है जी। असि नाल उहनां दे खड़े आ, बिलकुल सारा। इस मौके उन्होंने कहा कि असि लंबे समय तो अकाली दल की सेवा कर रहे हैं, अते अकाली दल का जो हाल है उस नु लेके मंथन करना बहुत जरूरी है। उन्होंने कहा कि ढिंडसा परिवार जो भी फैसला लेंगे असि उन्हां नाल सहमत हाँ। संगरूर तो सचिन तंजस, दैनिक सवेरा टीवी। दीनानगर च भाजपा वर्करा ने नागरिकता सोध कानून नु पंजाब च लागू ना करन दे विरोध च कैप्टन सरकार खिलाफ रोस प्रदर्शन किया। इस मौके भाजपा वर्करा ने पंजाब सरकार दा पुतला फूक के जम के नारेबाजी भी की। दीनानगर च भाजपा वर्करा ने नागरिकता सोध कानून नु पंजाब च लागू ना करन दे विरोध च कैप्टन सरकार खिलाफ रोस प्रदर्शन किया। ए रोस प्रदर्शन जिला प्रधान परमिंदर सिंह गिल दी अगुवाई हेठ किया गया। इस मौके भाजपा वर्करा ने पंजाब सरकार दा पुतला फूक के जम के नारेबाजी की। इस मौके परमिंदर सिंह गिल ने कहा कि कांग्रेस अते विरोधी पार्टियां दी वोट बैंक दी राजनीति ने देश दा बहुत नुकसान कीता है। ए लोग अपनी राजनीतिक लाभ लई लोकां च झूठे प्रचार कर रहे ने। नागरिक संशोधन बिल पार्लियामेंट च पास होण दे बावजूद असंवैधानिक तरीके दे नाल कैप्टन सरकार ने पंजाब दे विच लागू करन तो इनकार किया होया है, और सरकार उन्हां अंसरां नूं शह दे रही है, देश विरोधी ताकतों को लोगों का ध्यान भ्रमित करने की कोशिश की जा रही है। नागरिक संशोधन एक्ट नागरिकता देने वाला कानून है, किसी की नागरिकता लेने वाला नहीं है। कांग्रेस पार्टी है वो लोगों को बिना वजह तो गुमराह कर रही है कि बिल देश विरोधी है, जबकि यह बिल लखां शरणार्थी लोगों को नागरिकता दी गई है, जिदे नाल देश की तरक्की होगी। दस दई कि पूरे देश च भाजपा वर्करा वालों नागरिकता सोध कानून दे हक च प्रचार किए जा रहे हैं अते पंजाब सरकार खिलाफ रोस प्रदर्शन किए जा रहे हैं। दीनानगर तो कीमती लाल, दैनिक सवेरा टीवी। भारतीय जनता पार्टी वालों जलंधर च होए समागम नु लेके विवाद खड़ा हो गया। दरअसल विवाद भाजपा दे समागम वाली जगह नु लेके हो रहा है। दस दईए कि कुछ कामरेडा वालों जलंधर दे देश भगत यादगार हॉल विच मीटिंग करके इस खिलाफ रोस जाहर किया गया, ते देश भगत यादगार हॉल दी कमेटी नू मंग पत्र भी दिता गया। भारतीय जनता पार्टी वालों जलंधर च होए समागम नू लैके विवाद खड़ा हो गया। दरअसल यह विवाद भाजपा के समागम वाली जगह नू लैके हो रहा है। कुछ कामरेडा वालों जलंधर के देश भगत यादगार हाल विच मीटिंग करके इस खिलाफ रोस जाहिर किया गया, तो देश भगत यादगार हाल की कमेटी नू मंग पत्र भी दिता गया। कामरेडा ने कहा कि भाजपा वालों देश भर च तानाशाही रवैये तहत काम किया जा रहा है, तो देश भगत यादगार हाल च समागम भी इसे का हिस्सा है जिसका वह विरोध करते हैं। उन्होंने कहा कि संप्रदायक ताकतों वालों इस मंच की वरतों करना निंदनीय है, तो वह हाल की कमेटी वालों इस समागम की आग्ञा देना गलत है, जिसलिए वह अहुदेदारां दे अस्तीफे की मांग करते हैं। अज असी सारे साथी देश भगत हाल च इकट्ठे हुए हाँ। साडा मुख मुद्दा यह सी कि कल जिस तरह ये प्रगतिवादी सोच की संस्था देश भगत हाल कमेटी ने एक ऐसी पार्टी नू मंच प्रदान किया है,
उस पार्टी के प्रधान की स्थापति जो हो रही थी उसनू इन्होंने एक मौका दिता है। देश भगत हाल की कमेटी की असी बड़ी प्रशंसा करते हाँ, इसकी निंदा करते हाँ। इस दे नाल भारत के लोगों भारत के प्रगतिशील लोगों एक ये मैसेज जाता है कि ये कमेटी हुण अपने विचारों ते अपनियां कदरां कीमतां ते नहीं खड़ी है। उधर देश भगत यादगार हाल कमेटी के जनरल सैकटरी का कहना कि वह कामरेडां दीआं भावनावां की कदर करते हैं ते उन्हां वल्लों दित्ते गए मंग पत्र उत्ते विचार जरूर करनगे। असीं इहनूं पढ़ांगे जिहड़ा इन्हां ने साडे तों कोई पास कीता, असीं ते पूरा कमेटी विचार करेगी और जो भावनावां इस मंग पत्र च पेश होईआं ने असीं उन्हां दा कमेटी पूरा माण सत्कार आदर करदी है और सानूं खुशी है कि देश भगत हाल दे नाल जिहड़े अदारे जुड़े ने इह संस्थावां जुड़ियां ने उन्होंने इस हाल के उत्ते जी वर्किंग वो फिक्रमंदी है। उन्होंने यह है भी इस तरह की जी बीजेपी ने इस वे जो माहौल देश भर किया गया उन्होंने पार्टियां देशभक्त यादगार हाल के अंदर जगह बुकिंग वगैरह नहीं देनी चाहिए। असं उन्होंने बीजेपी की जी इस वे देश भर के एक फाशिज्म एजेंडा देशभक्त यादगार कमेटी डट के विरोध करती है। जलंधर तो विनय शर्मा की रिपोर्ट, दैनिक सवेरा टीवी। संगरूर दे कस्बा भवानीगढ़ च 14 साल बाद विदेशी धरती तो वापस परते इस जोड़े ने पूरे रीति रिवाज नाल फिर तो व्याह करवाया ते इस बार इन्हां दे व्याह दा गवाह कोई होर नहीं, इन्हां दे अपने ही बच्चे ने। ਵਿਆਹ 'ਚ ਭੰਗੜੇ ਪਾ ਰਹੇ ਬੱਚਿਆਂ ਦੀਆਂ ਇਹ ਤਸਵੀਰਾਂ ਸੰਗਰੂਰ ਦੇ ਕਸਬਾ ਭਵਾਨੀਗੜ੍ਹ ਦੀਆਂ ਨੇ, ਜਿੱਥੇ ਬੱਚੇ ਕਿਸੇ ਹੋਰ ਦੇ ਨਹੀਂ ਬਲਕਿ ਆਪਣੇ ਹੀ ਪਿਤਾ ਦੇ ਵਿਆਹ 'ਚ ਭੰਗੜੇ ਪਾ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਹੈਰਾਨ ਜ਼ਰੂਰ ਕਰਨਗੀਆਂ, ਪਰ ਹੋਇਆ ਕੁਝ ਅਜਿਹਾ ਹੀ ਹੈ ਜਿੱਥੇ ਬੱਚੇ ਆਪਣੇ ਹੀ ਮਾਤਾ ਪਿਤਾ ਦੇ ਵਿਆਹ ਦੇ ਗਵਾਹ ਬਣੇ ਨੇ। ਇੰਨਾ ਹੀ ਨਹੀਂ, ਤੁਸੀਂ ਇਹ ਸੁਣ ਕੇ ਵੀ ਹੈਰਾਨ ਹੋਵੋਗੇ ਕਿ ਵਿਆਹ ਦੂਜੀ ਵਾਰ ਹੋ ਰਿਹਾ, ਪਰ ਵਿਆਹ 'ਚ ਲਾੜਾ ਵੀ ਪਹਿਲਾਂ ਵਾਲਾ ਤੇ ਲਾੜੀ ਵੀ। ਹੁਣ ਤੁਸੀਂ ਸੋਚ ਰਹੇ ਹੋਵੋਗੇ ਕਿ ਅਜਿਹਾ ਕਿਉਂ ਹੋਇਆ। ਦਰਅਸਲ ਪਿੰਡ ਵਲਦ ਖੁਰਦ ਦਾ ਨੌਜਵਾਨ ਰਾਜੇਸ਼ ਕੁਮਾਰ ਸਟੱਡੀ ਬੇਸ ਤੇ ਕੈਨੇਡਾ ਗਿਆ ਸੀ, ਜਿੱਥੇ ਉਸਦੀ ਮੁਲਾਕਾਤ ਸੀਮਾ ਰਾਣੀ ਨਾਲ ਹੋਈ। ਦੋਵਾਂ ਨੂੰ ਪਿਆਰ ਹੋਇਆ ਤੇ ਵਿਆਹ ਕਰਾਉਣ ਦਾ ਫੈਸਲਾ ਕੀਤਾ। ਦੋਵਾਂ ਨੇ ਵਿਦੇਸ਼ 'ਚ ਹੀ ਵਿਆਹ ਕਰਾ ਲਿਆ ਤੇ ਇਹਨਾਂ ਦੇ ਦੋ ਬੇਟੇ ਵੀ ਹੋ ਗਏ, ਪਰ ਉਹਨਾਂ ਦੀ ਦਿਲੀ ਤਮੰਨਾ ਸੀ ਕਿ ਆਪਣੇ ਰੀਤੀ ਰਿਵਾਜ਼ਾਂ ਦੇ ਨਾਲ ਪੰਜਾਬ 'ਚ ਵਿਆਹ ਕਰਵਾਇਆ ਜਾਵੇ ਤੇ ਇਸੇ ਸੁਪਨੇ ਨੂੰ ਹੀ ਉਹਨਾਂ 14 ਸਾਲ ਬਾਅਦ ਪੰਜਾਬ ਆ ਕੇ ਪੂਰਾ ਕਰ ਲਿਆ। ਸਾਨੂੰ ਉਦੋਂ ਵਿਆਹ ਕਰਾਉਣਾ ਪੈ ਗਿਆ ਵੀ ਉੱਧਰਲੇ ਜਿਹੜੇ ਵੀ ਰੀਤੀ ਰਿਵਾਜ਼ ਸੀ ਉਹਦੇ ਹਿਸਾਬ ਨਾਲ, ਹੈ ਨਾ। ਅਸੀਂ ਪਰ ਉਦੋਂ ਡਿਸਾਈਡ ਕੀਤਾ ਸੀਗਾ ਵੀ ਜਦੋਂ ਅਸੀਂ ਵਾਪਸ ਜਾਵਾਂਗੇ ਆਪਣੇ ਕਲਚਰ ਆਪਣਾ ਸੱਭਿਆਚਾਰ ਜਿਹੜਾ ਵੀ ਹੈਗਾ ਆਪਣਾ ਪੇਂਡੂ ਜੋ ਵੀ ਆਪਣੇ ਰਸਮਾਂ ਰਿਵਾਜ਼ ਹੈ ਨਾ ਉਹਦੇ ਅਕੋਰਡਿੰਗ ਆਪਾਂ ਵਿਆਹ ਕਰਾਵਾਂਗੇ। ਇਸ ਕਰਕੇ ਅਸੀਂ ਇੱਧਰ ਆਏ ਅਤੇ ਸਾਨੂੰ ਕਈ ਲੋਕਾਂ ਨੇ ਕਿਹਾ ਵੀ ਥੋੜ੍ਹਾ ਅਜੀਬ ਆ, ਪਰ ਹੁਣ ਜੋ ਡਿਸਾਈਡ ਕੀਤਾ ਸੀ ਆਪਣਾ ਕਲਚਰ ਦੇਖਣਾ ਉਹ ਤਾਂ ਚਲੋ ਕਰਨਾ ਹੀ ਸੀ ਆਪਾਂ। ਫੈਸਲਾ ਕੀਤਾ ਹੋਇਆ ਸੀ? ਫੈਸਲਾ ਆਲਰੇਡੀ ਉਹਦਾ ਡਿਸਾਈਡਡ ਸੀਗਾ ਸਾਡਾ ਵੀ ਜਦੋਂ ਵੀ ਜਾਵਾਂਗੇ ਅਸੀਂ। ਹੁਣ ਪਹਿਲੀ ਵਾਰ ਵਾਪਸ ਆਏ ਸੀਗੇ ਉੱਥੋਂ ਅਤੇ ਬੱਚੇ ਵੀ, ਫਿਰ ਹੋਇਆ ਵੀ ਚਲੋ ਬੱਚਿਆਂ ਨੂੰ ਵੀ ਕਲਚਰ ਬਾਰੇ ਪਤਾ ਲੱਗੂ ਸਾਰਾ, ਹੈ ਨਾ। ਇੱਦਾਂ ਹੀ ਥੋੜ੍ਹਾ ਹੌਲੀ ਹੌਲੀ ਜੇ ਉਹਨਾਂ ਨੂੰ ਦੱਸਾਂਗੇ ਤਾਂ ਹੀ ਉਹਨਾਂ ਨੂੰ ਕਲਚਰ ਬਾਰੇ ਪਤਾ ਲੱਗਣਾ, ਨਹੀਂ ਤਾਂ ਹੁਣ ਇੱਥੇ 14 ਸਾਲ ਬਾਅਦ ਆ ਕੇ ਦੁਬਾਰਾ ਵਿਆਹ ਕਰਵਾ ਰਹੇ ਹਾਂ। ਜਿਹੜਾ ਉੱਧਰ ਫੋਰਨ 'ਚ ਵਿਆਹ ਸੀ ਉਹ ਕਿਸ ਤਰ੍ਹਾਂ ਹੈ ਸੀ ਉੱਧਰ ਦੇ ਮੁਤਾਬਕ? ਹਾਂਜੀ, ਉੱਧਰ ਦੇ ਰਸਮਾਂ ਦੇ ਮੁਤਾਬਕ ਹੋਇਆ ਸੀ ਉੱਧਰ ਵਿਆਹ। ਅਤੇ ਹੁਣ ਫਿਰ ਇੱਧਰ ਆ ਕੇ ਵਿਆਹ ਕਰਾਉਣ ਦਾ 14 ਸਾਲ ਕੀ ਮਕਸਦ ਕੀ ਹੈ ਇਹਦੇ ਵਿੱਚ? ਅਸੀਂ ਬਸ ਆਪਣੇ ਕਲਚਰ ਨਾਲ ਬੱਚਿਆਂ ਨੂੰ ਜਾਣੂ ਕਰਵਾਉਣਾ ਚਾਹੁੰਦੇ ਹਾਂ ਕਿ ਹਾਂ ਵੀ ਇੱਥੇ ਦੇ ਰੀਤੀ ਰਿਵਾਜ਼ ਆਹ ਹੁੰਦੇ ਨੇ, ਅਤੇ ਇਸੇ ਕਰਕੇ ਅਸੀਂ ਹੁਣ ਦੁਬਾਰਾ। ਬੱਚਿਆਂ ਨੂੰ ਫਿਰ ਭੁਲੇਖਾ ਨਹੀਂ ਪਿਆ ਜਦੋਂ ਦੁਬਾਰਾ ਵਿਆਹ ਕਰਾ ਰਹੇ ਸੀ ਤੁਸੀਂ ਇੱਧਰ ਰਸਮਾਂ ਚੱਲ ਰਹੀਆਂ ਸੀ? ਨਹੀਂ ਨਹੀਂ, ਬੱਚਿਆਂ ਨੂੰ ਕੀ ਭੁਲੇਖਾ ਪੈਣਾ ਆ, ਬੱਚਿਆਂ ਨੂੰ ਪਤਾ ਹੈ ਕਿ ਹਾਂ ਵੀ ਮੰਮੀ ਡੈਡੀ ਆਲਰੇਡੀ ਮੈਰਿਡ ਸੀਗੇ ਅਤੇ ਇਹਨਾਂ ਨੇ ਆਪਣੀ ਖੁਸ਼ੀ ਦੇ ਲਈ ਦੁਬਾਰਾ ਵਿਆਹ ਕੀਤਾ ਆ। ਦੱਸ ਦਈਏ ਕਿ ਕੈਨੇਡਾ ਤੋਂ ਵਾਪਸ ਪੰਜਾਬ ਆਉਣ 'ਤੇ ਸੀਮਾ ਆਪਣੇ ਪੇਕੇ ਬੰਗਾ ਚਲੀ ਗਈ, ਜਿੱਥੇ ਰਾਜੇਸ਼ ਬਕਾਇਦਾ ਬਰਾਤ ਲੈ ਕੇ ਗਿਆ ਅਤੇ ਪੂਰੇ ਰਸਮੋ ਰਿਵਾਜ਼ ਦੇ ਨਾਲ ਇਹਨਾਂ ਦਾ ਵਿਆਹ ਦੁਬਾਰਾ ਹੋਇਆ, ਜਿਸ 'ਚ ਉਹਨਾਂ ਦੇ ਬੱਚਿਆਂ ਨੇ ਵੀ ਖੂਬ ਭੰਗੜੇ ਪਾਏ। ਆਪਣੇ ਦੂਜੇ ਵਿਆਹ ਬਾਰੇ ਦੱਸਦਿਆਂ ਰਾਜੇਸ਼ ਕੁਮਾਰ ਅਤੇ ਉਹਨਾਂ ਦੀ ਪਤਨੀ ਸੀਮਾ ਕਹਿੰਦੇ ਨੇ ਕਿ ਉਹਨਾਂ ਆਪਣੇ ਬੱਚਿਆਂ ਨੂੰ ਪੰਜਾਬੀ ਸੱਭਿਆਚਾਰ ਦੱਸਣ ਦੇ ਲਈ ਹੀ ਇਹ ਵਿਆਹ ਕਰਵਾਇਆ। ਵਿਦੇਸ਼ ਤੋਂ ਵਾਪਸ ਪਰਤ ਕੇ ਦੁਬਾਰਾ ਕਰਵਾਏ ਇਸ ਵਿਆਹ ਤੋਂ ਇਹਨਾਂ ਦੇ ਰਿਸ਼ਤੇਦਾਰ ਵੀ ਕਾਫੀ ਖੁਸ਼ ਨਜ਼ਰ ਆਏ। ਇਹਨੇ ਇੱਕ ਆਪਦਾ ਸੱਭਿਆਚਾਰਕ ਸਾਂਭਣ ਲਈ ਜਿਹੜਾ ਹੋਰ ਬੰਦਿਆਂ ਨੂੰ ਵੀ ਇਸ ਦੇਸ਼ 'ਤੇ ਚੱਲਣਾ ਚਾਹੀਦਾ, ਇਹਨੇ ਆਪਦਾ ਸੱਭਿਆਚਾਰ ਸਾਂਭ ਕੇ ਜਿਹੜਾ ਬਾਹਰੋਂ ਆ ਕੇ ਇੱਥੇ ਆਪਣੇ ਪਾਰਟੀ ਕੀਤੀ ਹੈ, ਲੋਕਾਂ ਨੂੰ ਆਪਣਾ ਵਿਆਹ ਕੀਤਾ, ਇਹ ਬਹੁਤ ਵਧੀਆ ਇੱਕ ਮਿਸਾਲ ਕਾਇਮ ਕੀਤੀ ਹੈ।
ਨਾ ਕਦੇ ਨਹੀਂ ਗਏ ਜੀ, ਤੂੰ ਪਹਿਲਾਂ ਇਹੋ ਜਿਹੇ ਵਿਆਹ 'ਚ ਗਏ? ਪਹਿਲੀ ਵਾਰ ਹੈ। ਅੱਗੇ ਆਪਾਂ ਕਹਿੰਦੇ ਹੁੰਦੇ ਮੁੰਡਾ ਆਪਦੇ ਵਿਆਹ ਦੇ ਵਿੱਚ ਨੱਚਦਾ ਫਿਰੇ, ਇੱਥੇ ਮੁੰਡੇ ਦੇ ਬੇਟੇ ਉਹਨਾਂ ਦੇ ਵਿਆਹ ਦੇ ਵਿੱਚ ਨੱਚਦੇ ਫਿਰਨਗੇ। ਇਹੋ ਜਿਹੇ ਵਿਆਹ ਦੇਖਣ ਨੂੰ ਆਮ ਤੌਰ 'ਤੇ ਬਹੁਤ ਘੱਟ ਮਿਲਦੇ ਨੇ, ਜਿਹੜਾ ਕਿ ਆਪਣੀ ਵਾਪਸੀ ਧਰਤੀ ਦੇ ਉੱਤੇ ਆ ਕੇ ਆਪਣੀ ਮੈਰਿਜ ਕਰਾਉਣੀ ਅਤੇ ਆਪਣੇ ਜ਼ਮੀਨ ਨਾਲ ਜੁੜਨਾ ਬਹੁਤ ਹੀ ਸ਼ਲਾਘਾਯੋਗ ਗੱਲ ਹੈ। ਮੈਂ ਬਹੁਤ ਖੁਸ਼ੀ ਮਹਿਸੂਸ ਕਰਦਾ ਕਿ ਕੈਨੇਡਾ 'ਚ ਰਹਿੰਦੇ ਹੋਏ ਆਪਣੇ ਮਿੱਟੀ ਨਾਲ ਜੁੜਿਆ ਰਿਹਾ। ਇਹ ਚੀਜ਼ ਬਹੁਤ ਹੀ ਸਮਾਜ ਦੇ ਵਿੱਚ ਘੱਟ ਨਜ਼ਰ ਆਉਂਦੀ ਹੈ ਕਿ ਵਾਪਸ ਆ ਕੇ ਵਿਆਹ। ਜਿੱਥੇ ਹਰ ਪਾਸੇ ਇਸ ਅਨੋਖੇ ਵਿਆਹ ਦੀ ਚਰਚਾ ਹੋ ਰਹੀ ਹੈ, ਉੱਥੇ ਹੀ ਰਾਜੇਸ਼ ਅਤੇ ਉਸਦੀ ਪਤਨੀ ਸੀਮਾ ਤੋਂ ਇਲਾਵਾ ਉਹਨਾਂ ਦੇ ਬੱਚੇ, ਰਿਸ਼ਤੇਦਾਰ ਅਤੇ ਹਰ ਕੋਈ ਇਸ ਵਿਆਹ ਦੇ ਵਿੱਚ ਨੱਚ ਟੱਪ ਕੇ ਖੁਸ਼ੀ ਮਨਾਉਂਦਾ ਹੋਇਆ ਦਿਖਾਈ ਦਿੱਤਾ। ਸੰਗਰੂਰ ਤੋਂ ਸਚਿਨ ਤੰਜਸ, ਦੈਨਿਕ ਸੁਰਾ ਟੀਵੀ। ਸਰਹੰਦ ਪਟਿਆਲਾ ਰੋਡ ਤੇ ਸੰਗਤ ਨਾਲ ਭਰੇ ਟਰੱਕ ਦੀ ਟੈਂਕਰ ਨਾਲ ਟੱਕਰ ਹੋਣ ਨਾਲ ਟਰੱਕ 'ਚ ਫਸੇ ਡਰਾਈਵਰ ਨੂੰ ਕਰੇਨ ਦੀ ਮਦਦ ਨਾਲ ਕੱਢਿਆ ਗਿਆ। ਦੱਸ ਦਈਏ ਕਿ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਸ਼ਰਧਾਲੂਆਂ ਨਾਲ ਭਰਿਆ ਟਰੱਕ ਪਟਿਆਲਾ ਵੱਲ ਨੂੰ ਜਾ ਰਿਹਾ ਸੀ ਤਾਂ ਅਚਾਨਕ ਇਹ ਹਾਦਸਾ ਵਾਪਰ ਗਿਆ। ਸਰਹੰਦ ਪਟਿਆਲਾ ਰੋਡ ਤੇ ਸੰਗਤ ਨਾਲ ਭਰੇ ਟਰੱਕ ਦੀ ਟੈਂਕਰ ਨਾਲ ਟੱਕਰ ਹੋ ਗਈ। ਜਾਣਕਾਰੀ ਮੁਤਾਬਕ ਗੁਰਦੁਆਰਾ ਫਤਿਹਗੜ੍ਹ ਸਾਹਿਬ ਤੋਂ ਮੱਥਾ ਟੇਕ ਸ਼ਰਧਾਲੂਆਂ ਨਾਲ ਭਰਿਆ ਟਰੱਕ ਪਟਿਆਲਾ ਵੱਲ ਜਾ ਰਿਹਾ ਸੀ ਤਾਂ ਅਚਾਨਕ ਇਹ ਹਾਦਸਾ ਵਾਪਰ ਗਿਆ। ਉੱਥੇ ਮੌਕੇ ਤੇ ਖੜ੍ਹੇ ਲੋਕਾਂ ਨੇ ਦੱਸਿਆ ਕਿ ਟਰੱਕ 'ਚ ਫਸੇ ਡਰਾਈਵਰ ਨੂੰ ਕਰੇਨ ਦੀ ਮਦਦ ਨਾਲ ਬਾਹਰ ਕੱਢਿਆ ਗਿਆ। ਇਸ ਦੇ ਨਾਲ ਹੀ ਉਹਨਾਂ ਨੇ ਦੋਸ਼ ਲਗਾਉਂਦੇ ਹੋਏ ਕਿਹਾ ਕਿ ਪ੍ਰਸ਼ਾਸਨ ਦੀ ਨਲਾਇਕੀ ਕਾਰਨ ਡਰਾਈਵਰ ਨੂੰ ਕੱਢਣ ਲਈ ਤਕਰੀਬਨ 2 ਘੰਟੇ ਲੱਗ ਗਏ। ਗੱਡੀ 'ਚ ਬਲਵੀਰ ਸਿੰਘ ਸੀਗਾ ਜੀ, ਚਲਾਲਾ ਪਿੰਡ ਆ ਉਹਦਾ, ਮੇਰਾ ਭਰਾ ਹੈ ਜੀ ਮੇਰਾ। ਅੱਛਾ, 3 ਘੰਟੇ 4 ਘੰਟੇ ਹੋ ਗਏ ਗੱਡੀ ਦੇ ਵਿੱਚ ਫਸੇ ਨੂੰ, ਕੋਈ ਨਹੀਂ ਆਇਆ ਇੱਥੇ। ਅੱਛਾ, ਗੱਡੀ ਦਾ ਪ੍ਰਸ਼ਾਸਨ ਨੇ ਨਹੀਂ ਕੱਢੀ ਹੈਗੀ। ਸੱਟਾਂ ਲੱਗੀਆਂ ਤਾਂ ਸੱਟਾਂ ਨੇ ਲੱਗਾ, ਉਹਦੇ ਲੱਗਾ ਵੀ ਉਹਦੇ ਫਸਿਆ ਹੋਇਆ ਮਸਾ ਕੱਢਿਆ ਹੋ ਗੱਡੀ ਦੇ ਵਿੱਚੋਂ। ਇੱਥੇ ਜਿੱਥੇ ਤੱਕ ਸਾਨੂੰ ਪਤਾ ਲੱਗਿਆ ਵੀ ਸਾਹਮਣੇ ਤੇ ਇੱਕ ਮਰੂਤੀ ਕਾਰ ਆ ਰਹੀ ਸੀ, ਮਰੂਤੀ ਕਾਰ ਨੂੰ ਬਚਾਉਣ ਲਈ ਇਸ ਡਰਾਈਵਰ ਨੇ ਉਹਨੂੰ ਇੱਕ ਆਪਣੇ ਗੱਡੀ ਦਾ ਕੱਟ ਮਾਰ ਦਿੱਤਾ, ਜਿਸ ਕਰਕੇ ਗੱਡੀ ਪਲਟ ਗਈ ਤੇ ਸਾਹਮਣੇ ਤੋਂ ਆਉਂਦੀ ਗੱਡੀ ਉਹਦੇ ਵਿੱਚ ਆ ਕੇ ਵੱਜੀ। ਨੁਕਸਾਨ ਤਾਂ ਸਾਰੇ ਬਚ ਚੁੱਕੇ ਨੇ, ਤੇ ਜਿਹੜੀ ਦੂਈ ਗੱਡੀ ਜਿਹਦੇ ਵਿੱਚ ਜਿਹੜੀ ਦੂਜੀ ਸਾਹਮਣੇ ਵਿੱਚੋਂ ਆ ਕੇ ਵੱਜੀ ਆ ਉਹਦੇ ਵਿੱਚ ਡਰਾਈਵਰ ਫਸ ਚੁੱਕਾ, ਜਿਸ ਨੂੰ ਬਚਾਉਣ ਲਈ ਉਹਨਾਂ ਨੇ ਪਹਿਲਾਂ ਕੋਸ਼ਿਸ਼ ਕਰੀ ਸੀ ਕੱਟਣ ਲਈ ਪਰ ਉਹ ਨਾਕਾਮਯਾਬ ਰਹੇ। ਇਸ ਮੌਕੇ ਸਰਹੰਦ ਥਾਣਾ ਮੁਖੀ ਰਜਨੀ ਸੂਦ ਨੇ ਦੱਸਿਆ ਕਿ ਹਾਦਸਾ ਪਟਿਆਲਾ ਰੋਡ ਤੇ ਆਦਮਪੁਰ ਕੋਲ ਵਾਪਰਿਆ। ਹਾਦਸੇ 'ਚ ਟਰੱਕ ਡਰਾਈਵਰ ਫਸ ਗਿਆ ਸੀ, ਜਿਸ ਨੂੰ ਲੋਕਾਂ ਦੀ ਮਦਦ ਨਾਲ ਬਾਹਰ ਕੱਢ ਹਸਪਤਾਲ ਭੇਜਿਆ ਗਿਆ। ਆਦਮਪੁਰ ਰੋਡ ਦੇ ਉੱਤੇ ਐਕਸੀਡੈਂਟ ਹੋਇਆ ਹੈਗਾ, ਪਬਲਿਕ ਨੇ ਬਹੁਤ ਸਹਿਯੋਗ ਦਿੱਤਾ। ਜਿਹੜਾ ਟਰੱਕ ਸੀਗਾ ਇਹ ਤੁਹਾਡੇ ਸਾਹਮਣੇ ਦੇਖ ਰਹੇ ਹੋ ਤੁਸੀਂ, ਇਹਦਾ ਡਰਾਈਵਰ ਹੁਣ ਬੜੀ ਮੁਸ਼ਕਲ ਦੇ ਨਾਲ ਜਿਹੜਾ ਨੂੰ ਕੱਢਿਆ ਗਿਆ, ਪਰ ਉਹ ਠੀਕ ਹੈ। ਉਹਨੂੰ ਜਿਹੜਾ ਐਂਬੂਲੈਂਸ ਦੇ ਵਿੱਚ ਅਸੀਂ ਫਤਿਹਗੜ੍ਹ ਸਾਹਿਬ ਹਸਪਤਾਲ ਸੀ। ਭਾਅ ਜੀ, ਸਵਾਰੀਆਂ ਦਾ ਬਚਾਅ ਹੋ ਗਿਆ ਜੀ? ਹਾਂ, ਫਿਲਹਾਲ ਕੋਈ ਕੈਜੂਅਲਟੀ ਕੋਈ ਨਹੀਂ ਹੋਈ, ਬਚਾਅ ਹੋ ਗਿਆ। ਅੱਛਾ, ਕਿੰਨੀਆਂ ਸਵਾਰੀਆਂ ਸੀ ਟਰੱਕ 'ਚ? ਮੈਂ ਇਹਦੇ ਬਾਰੇ ਤਾਂ ਕਹਿ ਨਹੀਂ ਸਕਦਾ, ਜਦੋਂ ਅਸੀਂ ਆਏ ਕਿਉਂਕਿ ਸਾਰੇ ਖਿੰਡ ਚੁੱਕੇ ਲੋਕਾਂ ਦਾ ਕਾਫੀ ਘੱਟ ਸੀਗਾ, ਪਰ ਇਹ ਸੰਗਤ ਵਾਲਾ ਟਰੱਕ ਦੱਸ ਰਹੇ ਨੇ। ਫਿਲਹਾਲ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਤਿਹਗੜ੍ਹ ਸਾਹਿਬ ਤੋਂ ਸੰਜੇ ਸੈਣੀ ਦੀ ਰਿਪੋਰਟ, ਦੈਨਿਕ ਸਵੇਰਾ ਟੀਵੀ। ਬਠਿੰਡਾ 'ਚ ਇੱਕ ਨੌਜਵਾਨ ਦੀ ਹਾਈ ਟੈਂਸ਼ਨ ਤਾਰਾਂ ਦੀ ਚਪੇਟ 'ਚ ਆਉਣ ਕਾਰਨ ਮੌਕੇ 'ਤੇ ਹੀ ਮੌਤ ਹੋ ਗਈ। ਮ੍ਰਿਤਕ ਦੀ ਪਹਿਚਾਣ ਮਨੀਸ਼ ਕੁਮਾਰ ਵਜੋਂ ਹੋਈ ਹੈ, ਜਿਸ ਦੀ ਉਮਰ 21 ਸਾਲ ਦੱਸੀ ਜਾ ਰਹੀ ਹੈ ਤੇ ਸੰਗਤ ਮੰਡੀ ਦਾ ਰਹਿਣ ਵਾਲਾ ਹੈ। ਬਠਿੰਡਾ 'ਚ ਇੱਕ ਨੌਜਵਾਨ ਦੀ ਹਾਈ ਟੈਂਸ਼ਨ ਤਾਰਾਂ ਦੀ ਚਪੇਟ 'ਚ ਆਉਣ ਕਾਰਨ ਮੌਤ ਹੋ ਗਈ। ਮ੍ਰਿਤਕ ਦੀ ਪਛਾਣ ਮਨੀਸ਼ ਕੁਮਾਰ ਵਜੋਂ ਹੋਈ ਹੈ, ਜਿਸ ਦੀ ਉਮਰ 21 ਸਾਲ ਦੱਸੀ ਜਾ ਰਹੀ ਹੈ ਤੇ ਉਹ ਸੰਗਤ ਮੰਡੀ ਦਾ ਰਹਿਣ ਵਾਲਾ ਹੈ। ਦੱਸ ਦਈਏ ਕਿ ਜਦੋਂ ਇਹ ਨੌਜਵਾਨ ਕਿਸੇ ਕੰਮ ਲਈ ਛੱਤ 'ਤੇ ਗਿਆ ਤਾਂ 11,000 ਵੋਲਟ ਦੀਆਂ ਤਾਰਾਂ ਜਿਹੜੀਆਂ ਕਿ ਉਹਨਾਂ ਦੀ ਛੱਤ ਦੇ ਉੱਪਰੋਂ ਜਾ ਰਹੀਆਂ ਸੀ, ਉਹਨਾਂ ਦੀ ਚਪੇਟ 'ਚ ਆਉਣ ਕਾਰਨ ਉਸਦੀ ਮੌਕੇ 'ਤੇ ਹੀ ਮੌਤ ਹੋ ਗਈ। ਮੇਰਾ ਸਾਲਾ ਹੈ ਮਨੀਸ਼ ਕੁਮਾਰ ਸ਼ਰਮਾ, ਸੰਗਤ ਮੰਡੀ ਤੋਂ, ਸਨ ਆਫ ਖੁਸ਼ੀ ਰਾਮ ਸ਼ਰਮਾ, ਜੋ ਕਿ ਪ੍ਰਾਈਵੇਟ ਜੋਬ ਕਰ ਰਿਹਾ ਤਾ ਡਾਕਖਾਨੇ ਦੇ ਵਿੱਚ, ਅਤੇ ਉਹ ਇੱਕ ਛੋਟੀ ਦੁਕਾਨ ਚਲਾਉਂਦਾ ਪ੍ਰਚੂਨ ਦੀ ਸੰਗਤ ਮੰਡੀ। ਉਹਦੇ ਦੁਕਾਨ ਦੀ ਛੱਤ ਦੇ ਉੱਪਰ ਹਾਈ ਵੋਲਟੇਜ ਦੀ ਤਾਰਾਂ ਲੰਘਦੀਆਂ, ਲਗਭਗ 11,000 ਵੋਲਟ ਦੀਆਂ। ਰਾਤ 8:20 ਦੇ ਉਹ ਮਤਲਬ ਦੁਕਾਨ 'ਤੇ ਗਿਆ ਹੈ, ਉੱਥੇ ਉਹਨੂੰ ਕਰੰਟ ਲੱਗਿਆ, ਜਿਹਦੇ ਨਾਲ ਉਹਦੀ ਮੌਕੇ 'ਤੇ ਮੌਤ ਹੋ ਗਈ, ਅਤੇ ਜਿਸ ਦਾ ਪਤਾ ਮੈਨੂੰ ਰਾਤ 10 ਵਜੇ ਲੱਗਿਆ ਹੈ। ਜਿਹੜਾ ਲਾਈਟ ਆਪਣਾ ਬਿਜਲੀ ਨਾਲ ਲੱਗਣ ਕਰਕੇ ਜਿਹਦੀ ਮੌਤ ਹੋ ਗਈ, ਅਤੇ ਜਿਹਦੀ ਜਿਹੜੀ ਬੋਡੀ ਹੈ ਉਹ ਮੋਚਰੀ ਰੂਮ ਸਿਵਲ ਹੌਸਪੀਟਲ 'ਚ ਪਈ ਹੈ। ਇਸ ਸੰਬੰਧੀ ਇਹਦੇ ਭਰਾ ਦੇ ਬਿਆਨ 'ਤੇ 176 ਦੀ ਕਾਰਵਾਈ ਕੀਤੀ ਹੈ। ਮੌਕੇ ਤੋਂ ਜਿਹੜਾ ਪਤਾ ਲੱਗਿਆ ਵੀ ਇਹਦੇ ਮਕਾਨ ਦੇ ਉੱਪਰ ਦੀ ਹੈਵੀ ਵੋਲਟ ਤਾਰਾਂ ਲੰਘਦੀਆਂ ਸੀਗੀਆਂ, ਅਤੇ ਇਹ ਆਪ ਦੀ ਕੱਲ੍ਹ ਸ਼ਾਮ ਨੂੰ ਤਕਰੀਬਨ 8:20 'ਤੇ ਇਹ ਆਪਣਾ ਉੱਥੇ ਚੜ੍ਹਿਆ ਸੀਗਾ ਫਲੈਕਸੀ ਠੀਕ ਕਰਨ ਵਾਸਤੇ, ਅਤੇ ਇਹਨੂੰ ਬਿਜਲੀ ਦੀਆਂ ਜਿਹੜੀਆਂ ਤਾਰਾਂ ਸੀਗੀਆਂ ਉਹਨਾਂ ਨੇ ਖਿੱਚ ਲਿਆ ਇਹਨੂੰ, ਅਤੇ ਜਿਹਦੇ ਨਾਲ ਉਹ ਇਹਨੇ ਚੀਕ ਮਾਰੀ ਡਿੱਗ ਪਿਆ, ਅਤੇ ਉਹਦਾ ਭਾਈ ਭੱਜ ਕੇ ਗਿਆ, ਤਾਂ ਮੌਕੇ 'ਤੇ ਦੀ ਜਿਹੜੀ ਮੌਤ ਹੋ ਚੁੱਕੀ ਸੀਗੀ। ਜਿਹੜੀਆਂ ਉਹ ਤਾਰਾਂ ਲੰਘਦੀਆਂ ਉਹ 11,000 ਵੋਲਟ ਹੈ। ਇਹਦੀ ਉਮਰ ਹੈ ਕਰੀਬ 21 ਸਾਲ ਹੈਗੀ, ਅਤੇ ਨੌਜਵਾਨ ਮੁੰਡਾ ਸੀ, ਅਨਮੈਰਿਡ ਸੀ, ਜਿਹੜਾ ਪ੍ਰਾਈਵੇਟ ਤੌਰ 'ਤੇ ਡਾਕਖਾਨੇ ਵਿੱਚ ਕੰਮ ਕਰਦਾ ਸੀ। ਇਹ ਸੰਗਤ ਮੰਡੀ ਦਾ ਰਹਿਣ ਵਾਲਾ ਸੀਗਾ ਜੀ। ਪੁਲਿਸ ਨੇ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਬਠਿੰਡਾ ਤੋਂ ਜਗਨੂ ਸ਼ਰਮਾ ਦੀ ਰਿਪੋਰਟ, ਦੈਨਿਕ ਸਵੇਰਾ ਟੀਵੀ। ਤੇ ਸੀ ਹੁਣ ਤੱਕ ਦੀਆਂ ਖਾਸ ਖਬਰਾਂ, ਵਧੇਰੇ ਜਾਣਕਾਰੀ ਲਈ ਜੁੜੇ ਰਹੋ ਦੈਨਿਕ ਸਵੇਰਾ ਦੇ ਨਾਲ।